धन गुरु गोबिंद सिंह जी चैनल विच आप जी का टीम स्वागत करती है और बेनती है जो कि टीम वालों वट्सएप ग्रुप बनाया जा रहा है उहदे विच तुसीं अगर ऐड होना चाहते हो तो अपना नंबर तुसीं कमेंट बॉक्स के फिल कर सकते हो। तुहाडे कोले साडा कॉन्टैक्ट नंबर भी आ रहा होना है, उसते तुसीं मैसेज भी कर सकते हो, तुहानू ग्रुप विच ऐड कर दिता जाएगा। सो बेनती है कि अज की वीडियो नू शेयर जरूर करियो, लाइक कमेंट करके अपना प्यार जिहड़ा है टीम नू जरूर दिओ। तुहाडे प्यार सदका ही ये सारे कार्य जिहड़े ने चल रहे ने। एक बेनती मैं होर आप जी नाल सांझी कर देवां, अगर तुसीं अपने नगर पिंड शहर जां कितें भी समागम ते कथा करवाउणी चाहुंदे हो, उहदे कोई पैसे नहीं, कोई भेटा नहीं, बिल्कुल फ्री ओ सेवा साडी टीम वल्लों कीती जा रही है। तुसीं नीचे दिए गए नंबर के उपर संपर्क कर सकते हो, फ्री सेवा जिहड़ी है कथा की करवा सकते हो। सानू बड़ी खुशी हुंदी है, माण महसूस हुंदा जदों इदां दीआं सेवावां सानू करन दा मौका मिलदा है। सो अज की जिहड़ी वीडियो है वह है सिमरन महिमा साधना, भाव के शहीद सिंघां दी जदों रहनुमाई हुंदी है ना, उहदे काम जिहड़े ने उहदे विच हुंदे ने तां उहनां वर्गी रीस नहीं हुंदी। आओ अज की वीडियो के राही आपां समझिए। बेनतियां करो परवान, फतेह बुलाओ जी आखो, वाहिगुरू जी का खालसा वाहिगुरू जी की फतेह। गुरु प्यारिओ, गुरबाणी विचों अनेक प्रकार के शब्द आपां पढ़ने आ। नाम तेरा दीवा, नाम तेरो बाती, नाम तेरो देल ले माहे पसारे। देसी घ्यो दी जोत जिहड़ी है ना, सिमरन साधना नाल जरूरी है, समझ लियो। सतगुरु धन गुरु गोबिंद सिंह सच्चे पातशाह दसम दी बाणी विच छोटा हवाला दिंदे ने शहीद सिंघां दे बाबत कि शहीदां दा पहरा जरूर लगदा है, शहीद भी हाजर नाजर ने जिन्हां दीआं बंदगियां ने, ते जिन्हां दा इन्ना वड्डा रुतबा ते इन्ना वड्डा जीवन महान विशाल रहा है, जिन्हां ने सारी जिंदगी प्रभु परमात्मा नूं ही पहल दित्ती है, पूरा जीवन अपना गुरु दे लेखे ला दिता, उन्हां शहीदां दी की वार्तालाप करिए, उन्हां कहना कथन तो परे है, उन्हां दा जीवन है महान जीवन है। बाबा दीप सिंह जी वर्गे जिन्हां ने बेअदबी ना सहारदे हुए अपनी जान की भी परवाह ना की, भाई तारू सिंह वर्गे और भाई शहबाज सिंह सुबेग सिंह वर्गे किन्ने शहीदों का मैं नाम लवां, वह शहीद सारे ही सत्कार योग ने। पर थोड़ी जी बेनती समझियो, आप सिमरन करते हैं घर विच, नहीं करते तो जरूर करया करो, बेनती है मेरी, करके देखा करो। कोई उहदा टैक्स नहीं लगता, कोई आपां नूं पाप नहीं लगता, कोई उहदा ऐसा मन विच भरम ना रखो भी पाप लग जू जां जे हो जू वो हो जू, नहीं भरावो, इदां दी कोई गल नहीं है। सिमरन साधना करनी चाहीदी है, ते बाकी रही देसी घ्यो दे दीवे दी गल, वह भी जरूर तुसीं समझ लिया जे। देसी घ्यो दे जोत दी मैं गल करां, देसी घ्यो दी जोत जगाउणी चाहीदी है, वातावरण की शुद्धता ही जदों अंदर खुशबू जाती है ना, महक जाती है ना, तो अंदरलियाँ नसा फिर खुलदियाँ ने। कई इस गलते ना तर्क करते हैं, असी जोत नहीं मानते, असी जोत नहीं लाउणी, जिन्हें लाउणी है लाओ, जिन्हें नहीं लाउणी ना लाओ। पर इस तरह मैं बेनती करा, एक चीज़ होर समझ लियो कि पखंड ना करो, क्योंकि गुरु को पखंड नहीं पाँदा। मैं शहीदां दे नाम ते जोत जगाई जी, मैनू शहीदां ने हुक्म दिता होया है, ये गल्लां जिहड़ियां ने ना ये सिर्फ बंदगी नाल सोभदियां ने, जे साडी बंदगी है, जे बंदगी तो बिना सिमरन साधना तो बिना अजिहियां गल्लां कीतियां जांदियां ने सिर्फ पखंड है, समझ लियो। क्योंकि जोत जगाउणी है तां जिथे बाहरी जोत जगावांगे, अंदरली जोत हिरदे रूप घर दी जोत भी आपां जगाईए। देसी घ्यो की जोत जगाउणी है वातावरण शुद्ध करन दे लई, ते दूसरी गल आपां जोत जगाउणी है तां सिर्फ इक्को ही जोत जगाउणी है, तां इह कि सतगुरु जे बाहरी जोत मैं जगा रहा ना, तां मैनूं हिरदे रूप घर विच जोत जगाउण दी जिहड़ी समर्था है ना, उह वी दे, वातावरण शुद्ध करन दे लई। हफ्ते च इक वारी जोत जगा लो, जिहड़े नेता प्रति जोत जगाउंदे ने तां वी कोई गल नहीं, जगाई चलो, कोई उहदे विच अतकथनी नहीं,
ਜੋਤ ਜਗਾਉਂਦੇ ਹੋ ਤਾਂ ਜਗਾਓ, ਬਿਲਕੁਲ ਜਗਾਓ। ਅਤੇ ਸ਼ਹੀਦ ਸਿੰਘਾਂ ਦਾ ਜਿਹੜਾ ਪਹਿਰਾ ਹੁੰਦਾ ਨਾ, ਉੱਥੇ ਲੱਗਦਾ ਜੋਤਾਂ ਭਾਵੇਂ ਲੱਖ ਜਗਾਓ। ਮੇਰੀ ਗੱਲ ਇੱਕ ਸਮਝ ਲਿਓ ਹੁਣ, ਜੋਤਾਂ ਭਾਵੇਂ ਲੱਖ ਜਗਾਓ, ਭਾਵੇਂ ਸਾਰਾ ਘਰ ਜੋਤਾਂ ਨਾਲ ਭਰ ਦਿਓ, ਪਰ ਜੇ ਸਾਡੇ ਕੋਲ ਸਿਮਰਨ ਸਾਧਨਾ ਨਹੀਂ, ਸਾਡੇ ਕੋਲ ਪਰਮਾਤਮਾ ਦੀ ਬੰਦਗੀ ਨਹੀਂ, ਉੱਚ ਸਿੱਖਿਆ ਸਾਡੇ ਕੋਲ ਨਹੀਂ, ਤਾਂ ਉੱਥੇ ਜੋਤਾਂ ਜਗਾਈਆਂ ਕਿਸੇ ਕੰਮ ਨਹੀਂ ਨੇ। ਸ਼ਹੀਦ ਸਿੰਘਾਂ ਦਾ ਪਹਿਰਾ, ਜੇ ਆਪਾਂ ਕਈ ਸ਼ਹੀਦਾਂ ਦੇ ਨਾਂ 'ਤੇ ਜੋਤ ਜਗਾਤੀ, ਸਾਡੇ ਘਰ ਵਿੱਚ ਪਹਿਰਾ ਲੱਗ ਗਿਆ, ਭੁੱਲ ਹੈ ਸਾਡੀ। ਸਾਡੀ ਸਮਰੱਥਾ ਹੋਣੀ ਚਾਹੀਦੀ ਹੈ, ਹੋਰ ਦਰਾਂ ਦੀ ਟੇਕ ਛੱਡ ਕੇ ਤਕਰੀਬਨ ਇੱਕੋ ਗੁਰੂ 'ਤੇ ਦ੍ਰਿੜ ਭਰੋਸਾ ਹੋਵੇ, ਗੱਲ ਫਿਰ ਬਣਦੀ ਹੈ। ਉੱਥੇ ਸ਼ਹੀਦਾਂ ਦਾ ਪਹਿਰਾ ਲੱਗਦਾ, ਅਤੇ ਸ਼ਹੀਦਾਂ ਦਾ ਪਹਿਰਾ ਉੱਥੇ ਲੱਗਦਾ ਜਿੱਥੇ ਪੂਰਨ ਰੂਪ ਵਿੱਚ ਪਰਮਾਤਮਾ ਦੇ ਉੱਪਰ ਭਰੋਸਾ, ਦ੍ਰਿੜਤਾ ਹੋਵੇ, ਅਤੇ ਨਾਮ ਬਾਣੀ ਸਿਮਰਨ ਦੇ ਵਿੱਚ ਸਾਡੀ ਸੁਰਤ ਜੁੜੀ ਹੋਵੇ, ਉੱਥੇ ਪਹਿਰਾ ਲੱਗਦਾ ਸ਼ਹੀਦਾਂ ਦਾ। ਇਸ ਗੱਲ ਨੂੰ ਯਾਦ ਰੱਖਿਓ, ਉਂਝ ਜੋਤਾਂ ਜਗਾ ਕੇ ਇਹ ਨਾ ਮਨ 'ਚ ਭਰਮ ਪਾ ਲਿਓ ਵੀ ਸ਼ਹੀਦਾਂ ਦਾ ਪਹਿਰਾ ਲੱਗ ਗਿਆ, ਨਹੀਂ। ਸ਼ਹੀਦ ਸਿੰਘ ਪਹਿਰਾ ਉੱਥੇ ਦਿੰਦੇ ਆ ਜਿੱਥੇ ਆਪਣੇ ਕੋਲ ਨਾਮ ਦੀ ਬਰਕਤ ਹੈ, ਨਾਮ ਦੀ ਤਾਕਤ ਹੈ। ਬੇਨਤੀ ਇੱਕ ਹੋਰ ਕਰੂੰਗਾ, ਜਦੋਂ ਆਪਾਂ ਗੁਰਬਾਣੀ ਪੜ੍ਹੀਏ, ਪਾਣੀ ਅਤੇ ਬਾਣੀ ਦਾ ਬਹੁਤ ਗਹਿਰਾ ਸੰਬੰਧ ਹੈ। ਪਾਣੀ ਆਪਣੇ ਕੋਲ ਰੱਖ ਲਈਏ, ਜਲ ਆਪਣੇ ਕੋਲ ਰੱਖ ਲਓ, ਜਦੋਂ ਬਾਣੀ ਪੜ੍ਹੀਏ, ਸਿਮਰਨ ਸਾਧਨਾ ਕਰੀਏ, ਆਪਣੇ ਕੋਲ ਰੱਖ ਲਓ, ਅਤੇ ਬਾਅਦ ਵਿੱਚ ਉਸ ਜਲ ਨੂੰ ਨਾ ਫਿਰ ਛਕ ਲਓ, ਪੀ ਲਓ। ਸਤਿਗੁਰੂ ਕਹਿੰਦੇ ਨੇ ਇਹ ਸਿਰਫ ਇੱਕ ਸਾਧਨ ਨੇ ਪਰਮਾਤਮਾ ਨਾਲ ਜੁੜਨ ਦੇ। ਪਾਣੀ ਨੂੰ ਹੀ ਗੁਰੂ ਨਹੀਂ ਮੰਨ ਲੈਣਾ, ਜੋਤ ਨੂੰ ਹੀ ਗੁਰੂ ਨਹੀਂ ਮੰਨ ਲੈਣਾ, ਵੀ ਤੇਰੀ ਭਾਵਨਾ ਇਹ ਨਾ ਬਣ ਜੇ ਕਿ ਗੁਰੂ ਤੋਂ ਸ਼ਰਧਾ ਘੱਟ ਜੇ, ਤੂੰ ਇਹਨਾਂ ਚੀਜ਼ਾਂ ਨਾਲ ਹੀ ਜੁੜ ਜੇ। ਇਹ ਸਿਰਫ ਸ਼ਰਧਾਵਾਨ ਲੋਕ ਜਿਹੜੇ ਨੇ ਗੁਰੂ ਨਾਲ ਜੋੜਨ ਲਈ ਤਰਕੀਕੇ ਜਿਹੜੇ ਨੇ ਵਰਤੇ ਜਾਂਦੇ ਨੇ, ਤਰਤੀਬਾਂ ਜਿਹੜੀਆਂ ਨੇ ਗੁਰੂ ਲਈ ਵਰਤੀਆਂ ਜਾਂਦੀਆਂ ਨੇ ਵੀ ਬੰਦਾ ਜੁੜ ਜਾਏ, ਇਹਨੂੰ ਪਖੰਡ ਦਾ ਰੂਪ ਨਹੀਂ। ਕਈ ਸਾਡੇ ਵੀਰ ਕਹਿੰਦੇ ਨੇ ਵੀ ਜੋਤ ਜਗਾਉਣੀ ਪਖੰਡ ਹੈ, ਮਨਮੱਤ ਹੈ। ਜਿਹਨੂੰ ਪਖੰਡ ਲੱਗਦਾ ਨਾ ਜਗਾਓ, ਜਿਹਨੂੰ ਨਹੀਂ ਪਖੰਡ ਲੱਗਦਾ, ਮਾੜਾ ਮੋਟਾ ਪਿਆਰ ਹੈ ਨਾ ਗੁਰੂ ਲਈ, ਜਗਾ ਲਓ। ਵਾਤਾਵਰਨ ਸ਼ੁੱਧ ਕਰਨ ਲਈ ਜਗਾ ਲਓ, ਅੰਦਰਲੀ ਜੋਤ ਵੀ ਜਗਾਓ। ਮੈਂ ਕਹਿੰਦਾ ਜੋਤ ਜਗਾਓ, ਹਫ਼ਤੇ 'ਚ ਇੱਕ ਦਿਨ ਜਗਾ ਲਓ, ਵਾਤਾਵਰਨ ਸ਼ੁੱਧ ਕਰਨ ਲਈ ਜਗਾ ਲਓ, ਪਰ ਹਿਰਦੇ ਰੂਪ ਘਰ ਦੀ ਜੋਤ ਜਗਣੀ ਅਤ ਜ਼ਰੂਰੀ ਹੈ। ਦੇਸੀ ਘਿਓ ਦੀ ਜਿਹੜੀ ਜੋਤ ਹੈ ਨਾ, ਜੇ ਘਰ ਵਿੱਚ ਚੱਲਦੀ ਹੈ, ਉਸ ਘਰ ਦੀ ਜਿਹੜੀ ਸ਼ੁੱਧਤਾ ਹੀ ਹੁੰਦੀ ਹੈ ਨਾ, ਕੀਟਾਣੂ ਆਦਿਕ ਜਿਹੜੇ ਅੱਜ ਕੱਲ੍ਹ ਦੀ ਭਾਸ਼ਾ ਦੇ ਵਿੱਚ ਜੀ ਆਦਿਕ ਵਾਤਾਵਰਨ ਨੂੰ ਦੂਸ਼ਿਤ ਕਰਨ ਵਾਲੇ, ਉਹ ਖਤਮ ਹੋ ਜਾਂਦੇ ਨੇ। ਦੇਸੀ ਘਿਓ ਦੀ ਮਹਿਕ ਨਾਲ ਉਹ ਸਾਰੇ ਨਾ ਬਾਹਰ ਚਲੇ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਮਹਿਕ ਖਿੰਡ ਜਾਂਦੀ ਹੈ ਘਰ ਵਿੱਚ। ਕਦੇ ਜਗਾ ਕੇ ਦੇਖੋ ਤੁਸੀਂ, ਪਤਾ ਲੱਗੂਗਾ ਤੁਹਾਨੂੰ। ਪਰ ਇੱਥੇ ਕੁਝ ਅਜਿਹੀਆਂ ਗੱਲਾਂ ਨੇ ਜਿਹੜੇ ਜੋਤ ਨਾਲ ਠੀਕ ਹੋ ਗਏ। ਇੱਕ ਮਾਈ ਜਿਹੜੀ ਬੜੀ ਵਡੇਰੀ ਉਮਰ ਦੀ ਸੀ, ਥੋੜ੍ਹੀ ਜਿਹੀ ਤਕਰੀਬਨ ਉਹਦੀ ਉਮਰ ਜ਼ਿਆਦਾ ਹੋ ਗਈ, 40-45 ਸਾਲ ਹੋ ਗਏ, ਬੱਚਾ ਉਹਦੇ ਕੋਲ ਨਹੀਂ ਹੋਇਆ। ਦੇਖੋ ਭਰੋਸੇ ਦੀ ਗੱਲ ਮੈਂ ਕਰ ਰਿਹਾ, ਧਿਆਨ ਦਿਆ ਜੇ, ਮਾਤਾ ਕੋਲੇ ਬੱਚਾ ਨਹੀਂ ਹੋਇਆ, ਉਮਰ ਵੀ 42-43 ਸਾਲ ਦੀ ਉਹਦੀ ਹੋ ਗਈ, ਤਕਰੀਬਨ 45 ਦੇ ਨੇੜੇ ਉਹਨੇ ਆਪ ਦੱਸਿਆ ਵੀ ਮੇਰੀ ਉਮਰ ਹੋ ਚੁੱਕੀ ਸੀ। ਇਸੇ ਤਰ੍ਹਾਂ ਕਿਨੀ ਬੰਦਗੀ ਵਾਲੇ ਮਹਾਂਪੁਰਸ਼ਾਂ ਨੇ ਮੈਨੂੰ ਕਿਹਾ ਕਿ ਬੀਬਾ ਤੂੰ ਨਾ ਘਰ ਦੇ ਵਿੱਚ ਜੋਤ ਜਗਾਇਆ ਕਰ, ਪਰਮਾਤਮਾ ਦੇ ਨਾਂ 'ਤੇ ਜੋਤ ਜਗਾਇਆ ਕਰ, ਸੇਵਾ ਸਿਮਰਨ ਕਰਿਆ ਕਰ, ਸਾਧਨਾ ਕਰਿਆ ਕਰ, ਦੇਸੀ ਘਿਓ ਦੀ ਜੋਤ ਜਗਾ, ਅਤੇ ਤੇਰੇ ਘਰ ਦੇ ਵਿੱਚ ਸ਼ਹੀਦਾਂ ਦਾ ਪਹਿਰਾ ਲੱਗ ਜਾਏਗਾ, ਤੇਰੀ ਮੁਰਾਦ ਹੈ ਉਹ ਵੀ ਪੂਰੀ ਹੋ ਜਾਣੀ ਹੈ। ਇਸੇ ਤਰ੍ਹਾਂ ਕਹਿੰਦੀ ਬੀਬੀ, ਕਹਿੰਦੀ ਮੈਂ ਕਰਨਾ ਸ਼ੁਰੂ ਕਰ ਦਿੱਤਾ ਘਰ ਦੇ ਵਿੱਚ, ਕਹਿੰਦੇ ਮੈਂ ਦੇਸੀ ਘਿਓ ਦੀ ਜੋਤ ਜਗਾਉਣੀ, ਅਤੇ ਮੈਂ ਸੇਵਾ ਸਿਮਰਨ ਵੀ ਕਰਨਾ, ਗੁਰੂ ਘਰ ਜਾਣਾ ਅਤੇ ਸੇਵਾ ਕਰਕੇ ਆਉਣੀ ਜਿੰਨਾ ਟਾਈਮ ਮੈਨੂੰ ਮਿਲਣਾ, ਅਤੇ ਫਿਰ ਮੈਂ ਆ ਕੇ ਸਿਮਰਨ ਵੀ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਸਿਮਰਨ ਕਰਨਾ। ਜ਼ਿਆਦਾ ਟਾਈਮ ਤਾਂ ਨਹੀਂ ਮੈਂ ਕੱਢ ਪਾਉਂਦੀ ਸੀ, ਪਰ ਕਹਿੰਦੀ ਮੈਂ 15-20 ਮਿੰਟ, ਕਦੀ ਕਦੀ ਅੱਧਾ ਘੰਟਾ ਮੈਂ ਸਿਮਰਨ ਦੇ ਲਈ ਕੱਢਦੀ ਸੀ, ਮੂਲ ਮੰਤਰ ਦਾ ਮੈਂ ਜਾਪ ਕਰਨਾ। ਕਹਿੰਦੀ ਇੱਕ ਮਹੀਨਾ ਲਗਾਤਾਰ ਕੀਤਾ, ਫਿਰ ਮਹਾਂਪੁਰਸ਼ਾਂ ਨਾਲ ਮੇਰੇ ਮੇਲ ਹੋਇਆ, ਬਚਨ ਹੋਏ। ਉਹਨਾਂ ਨੂੰ ਮੈਂ ਦੱਸਿਆ ਕਿ ਬਾਬਾ ਜੀ ਮੈਂ ਇੱਦਾਂ ਕਰਨਾ ਆਰੰਭ ਕਰ ਦਿੱਤਾ, ਅਤੇ ਉਹ ਮਹਾਂਪੁਰਸ਼ ਕਹਿੰਦੇ ਨੇ ਕਿ ਠੀਕ ਹੈ ਭਾਈ ਬੀਬਾ, ਇਸੇ ਤਰ੍ਹਾਂ ਕਰਦੀ ਹੈ। ਫਿਰ ਕੋਲੇ ਕਹਿੰਦੇ ਜਲ ਦਾ ਕਟੋਰਾ ਭਰ ਕੇ ਵੀ ਰੱਖ ਲਿਆ ਕਰ, ਕਹਿੰਦੀ ਜਲ ਦਾ ਕਟੋਰਾ ਭਰ ਕੇ ਰੱਖਣਾ ਸ਼ੁਰੂ ਕਰ ਦਿੱਤਾ। ਮਹਾਂਪੁਰਸ਼ਾਂ ਨੂੰ ਫਿਰ ਮਿਲੀ, ਬਾਬਾ ਜੀ ਮੈਂ ਰੋਜ਼ ਕਰਦੀ ਹਾਂ। ਕਹਿੰਦੇ ਭਾਈ ਉਹ ਜਲ ਨੂੰ ਆਪ ਛਕ ਲਿਆ ਕਰ, ਪਰਮਾਤਮਾ ਦੀ ਕਿਰਪਾ ਹੋ ਜਾਣੀ ਹੈ ਤੇਰੇ 'ਤੇ। ਕਹਿੰਦੀ ਮੈਂ ਕਿਹਾ ਠੀਕ ਹੈ ਚਲੋ।
ਕਹਿੰਦੀ ਮੈਂ ਇਸੇ ਤਰ੍ਹਾਂ ਕੀਤਾ ਪਰ ਕੁਝ ਮਹੀਨੇ ਮੈਂ ਇਸੇ ਤਰ੍ਹਾਂ ਕਰਦੀ ਰਹੀ ਪਰਮਾਤਮਾ ਨੇ ਮੇਰੀ ਸੁਣ ਲਈ ਅਤੇ 2-3 ਮਹੀਨੇ ਲਗਾਤਾਰ ਕੀਤਾ ਅਤੇ ਮੈਨੂੰ ਔਲਾਦ ਦਾ ਸੁੱਖ ਜਿਹੜਾ ਸੀ ਦਿਸਣ ਲੱਗ ਪਿਆ ਬੱਚੇ ਦੀ ਮੇਰੇ ਮਨ ਵਿੱਚ ਆਸ ਜਾਗ ਪਈ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਕੁੱਖ ਹਰੀ ਭਰੀ ਹੋ ਸਕਦੀ ਹੈ ਕਹਿੰਦੀ ਮੈਂ ਬੜੀ ਪ੍ਰੇਮ ਭਾਵਨਾ ਸਾਧਨਾ ਦੇ ਵਿੱਚ ਲੱਗ ਕੇ ਉਹ ਕਰਨ ਲੱਗ ਪਈ ਜੋਤ ਵੀ ਜਗਾਈ ਅਤੇ ਜਲ ਵੀ ਕਹਿੰਦੀ ਮੈਂ ਕੋਲੇ ਰੱਖਦੀ ਸਿਮਰਨ ਕਰਨ ਵੇਲੇ ਜਲ ਛੱਕ ਲੈਂਦੀ ਅਤੇ ਡਾਕਟਰ ਕਹਿੰਦੇ ਨੇ ਹਾਂ ਬੱਚਾ ਨੋਰਮਲ ਹੈ ਬਿਲਕੁਲ ਡਿਲੀਵਰੀ ਹੋ ਸਕਦੀ ਹੈ ਕਹਿੰਦੀ ਪੱਜ ਤੋਂ ਪਹਿਲਾਂ 2 ਵਾਰੀ ਮੇਰੇ ਨਾਲ ਇੱਦਾਂ ਹੋ ਚੁੱਕਿਆ ਸੀ ਬੱਚਾ ਹੋਇਆ ਅਤੇ ਕੇਸ ਅਟਕ ਜਾਂਦਾ ਵਿੱਚ ਵਿਚਾਲੇ ਹੀ ਬੱਚੇ ਦੀ ਪੁਦਾਇਸ਼ ਬਣਨ ਤੋਂ ਪਹਿਲਾਂ ਹੀ ਬੀਬੀ ਕਹਿੰਦੀ ਮੇਰੇ ਨਾਲ ਕੋਈ ਹਾਦਸਾ ਹੋ ਜਾਂਦਾ ਸੀ ਪਰ ਕਹਿੰਦੀ ਫਿਰ ਅਚਰਜ ਵਾਲੀ ਗੱਲ ਇਹ ਹੈ ਮੈਂ ਉਸ ਵੇਲੇ ਦੰਗ ਰਹਿ ਗਈ ਜਦੋਂ ਡਾਕਟਰ ਨੇ ਮੈਨੂੰ ਕਿਹਾ ਬੱਚਾ ਠੀਕ ਠਾਕ ਹੈ ਅਤੇ ਇਹਦੀ ਡਿਲੀਵਰੀ ਵੀ ਨੋਰਮਲ ਹੋ ਸਕਦੀ ਹੈ ਕਿਸੇ ਪ੍ਰਕਾਰ ਦੀ ਕੋਈ ਟੈਨਸ਼ਨ ਕਰਨ ਦੀ ਲੋੜ ਨਹੀਂ ਕਹਿੰਦੀ ਉਸੇ ਰਾਤ ਫਿਰ ਮੈਂ ਸੁੱਤੀ ਅਤੇ ਮੈਨੂੰ ਸੁਪਨੇ ਵਿੱਚ ਸ਼ਹੀਦਾਂ ਦੇ ਦਰਸ਼ਨ ਵੀ ਹੋਏ ਨੀਲੇ ਨੀਲੇ ਚੋਲਿਆਂ ਵਾਲੇ ਸ਼ਹੀਦਾਂ ਦੇ ਮੈਨੂੰ ਦਰਸ਼ਨ ਹੋਏ ਅਤੇ ਦਰਸ਼ਨ ਹੋਏ ਅਤੇ ਕਹਿੰਦੀ ਫਿਰ ਮੈਂ ਧੰਨ ਹੋ ਗਈ ਅਤੇ ਮੈਂ ਉਸੇ ਰਾਤ ਮੈਨੂੰ ਜਦੋਂ ਯਾਦ ਆਈ ਫਿਰ ਮੈਂ ਸੇਵਾ ਸਿਮਰਨ ਦੀ ਗੱਲ ਕੀਤੀ ਅਤੇ ਮੈਨੂੰ ਕਹਿੰਦੀ ਆਪਣੀ ਕੀਤੀ ਸੇਵਾ ਯਾਦ ਆਈ ਅਤੇ ਮੈਨੂੰ ਮਹਾਂਪੁਰਸ਼ਾਂ ਦੇ ਕੀਤੇ ਬੋਲ ਯਾਦ ਆਏ ਵੀ ਸ਼ਹੀਦਾਂ ਦਾ ਪਹਿਰਾ ਲੱਗ ਜਾਏਗਾ ਮੈਨੂੰ ਪਤਾ ਲੱਗ ਗਿਆ ਵੀ ਸੱਚਮੁੱਚ ਸ਼ਹੀਦਾਂ ਦਾ ਪਹਿਰਾ ਲੱਗ ਗਿਆ ਜਿਹੜੇ ਡਾਕਟਰ ਮੈਨੂੰ ਨਿਰਾਸ਼ ਕਰਕੇ ਮੋੜ ਦਿੰਦੇ ਸੀ ਪਰ ਅੱਜ ਕਹਿੰਦੀ ਮੈਂ ਇੰਨੀ ਖੁਸ਼ ਸੀ ਅੱਜ ਮੈਨੂੰ ਇੱਦਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਮੈਂ ਖੁਦ ਪਰਮਾਤਮਾ ਨੂੰ ਮਿਲ ਕੇ ਆਈ ਹੋਵਾਂ ਜਿਸ ਤਰ੍ਹਾਂ ਖੁਦ ਮੈਂ ਪਰਮਾਤਮਾ ਨੂੰ ਜਾ ਕੇ ਮਿਲੀ ਹੋਵਾਂ ਇਹ ਹੈ ਇੱਕ ਸ਼ਰਧਾ ਦੇਖੋ ਜੋਤ ਨੇ ਕੁਝ ਨਹੀਂ ਕੀਤਾ ਜਲ ਨੇ ਕੁਝ ਨਹੀਂ ਕੀਤਾ ਮਹਾਂਪੁਰਖਾਂ ਦੇ ਬਚਨਾਂ ਨੇ ਕਰਾਮਾਤ ਕਰ ਦਿੱਤੀ ਬੰਦਗੀ ਵਾਲੀ ਰੂਹ ਨੇ ਇੱਕ ਬਚਨ ਕਿਹਾ ਦੇਖੋ ਜੋਤ ਜਗਾਈ ਅਤੇ ਜਲ ਆਪਣੇ ਕੋਲ ਰੱਖਿਆ ਕਿਉਂਕਿ ਪਾਣੀ ਅਤੇ ਬਾਣੀ ਦਾ ਬਹੁਤ ਗਹਿਰਾ ਸੰਬੰਧ ਹੈ ਇਸ ਗੱਲ ਨੂੰ ਤੁਸੀਂ ਕਦੇ ਨਾ ਵਿਸਾਰਿਓ ਪਾਣੀ ਦੇ ਬਾਣੀ ਦਾ ਬੜਾ ਗਹਿਰਾ ਸੰਬੰਧ ਹੈ ਜੇ ਉਂਝ ਵੀ ਤੁਸੀਂ ਪਾਠ ਕਰਦੇ ਹੋ ਘਰ ਵਿੱਚ ਅਤੇ ਤੁਸੀਂ ਮਾੜਾ ਜਲ ਲੈ ਕੇ ਨਾ ਕੌਲੀ ਵਿੱਚ ਰੱਖ ਲਓ ਗਲਾਸ ਵਿੱਚ ਰੱਖ ਲਓ ਜਲ ਕੋਲੇ ਰੱਖ ਲਓ ਇਹ ਨਾ ਹੋਵੇ ਤੁਸੀਂ ਪਾਠ ਕਰੀ ਜਾਵੋ ਘਰ 'ਚ ਗੁਟਕਾ ਫੜਿਆ ਦੂਸਰੇ ਹੱਥ ਨਾਲ ਜਲ ਛੱਕੀ ਜਾਵੋ ਨਹੀਂ ਜਲ ਕੋਲੇ ਰੱਖ ਲਓ ਪਾਠ ਕਰਕੇ ਗੁਟਕਾ ਸਾਹਿਬ ਨੂੰ ਆਪਣੇ ਸਥਾਨ 'ਤੇ ਰੱਖ ਕੇ ਉਸ ਤੋਂ ਬਾਅਦ ਉਹ ਜਲ ਛੱਕ ਲਓ ਉਂਝੀ ਵੇੜੇ ਪਾਰ ਹੋ ਜਾਂਦੇ ਨੇ ਇਹ ਨਾਮ ਦੀ ਬਰਕਤ ਹੈ ਸਿਮਰਨ ਸਾਧਨਾ ਦੀ ਬਰਕਤ ਹੈ ਸਿਮਰਨ ਸਾਧਨਾ ਸਮੇਂ ਦੇਸੀ ਘਿਓ ਦੀ ਜੋਤ ਜਗਾਉਣ ਦੀ ਮਹਿਮਾ ਪਤਾ ਕੀ ਹੈ ਵਾਤਾਵਰਨ ਦੀ ਸ਼ੁੱਧਤਾ ਔਰ ਜੋਤ ਜਗਾਉਣ ਦਾ ਭਾਵ ਇਹ ਵੇ ਕਿ ਜੋਤ ਦੇ ਨਾਲ ਇਹ ਸਿੱਖਿਆ ਲੈਣੀ ਹੈ ਕਿ ਸੱਚੇ ਪਾਤਸ਼ਾਹ ਜਿਸ ਤਰ੍ਹਾਂ ਬਾਹਰੀ ਜੋਤ ਜਗ ਰਹੀ ਹੈ ਨਾ ਚਾਨਣਾ ਹੋ ਰਿਹਾ ਮੇਰੇ ਹਿਰਦੇ ਰੂਪ ਘਰ ਦੀ ਜੋਤ ਵੀ ਜਗਾ ਦੀ ਸੱਚੇ ਪਾਤਸ਼ਾਹ ਮੈਨੂੰ ਇੰਨਾ ਕੁ ਗਿਆਨਵਾਨ ਬਣਾ ਦੀ ਕਿ ਮੈਂ ਤੇਰੇ 'ਤੇ ਭਰੋਸਾ ਕਰ ਸਕਾਂ ਸੱਚੇ ਪਾਤਸ਼ਾਹ ਤੇਰੇ ਵਰਗਾ ਬਣ ਕੇ ਸੱਚੇ ਪਾਤਸ਼ਾਹ ਮੈਂ ਲੋਕਾਂ ਨੂੰ ਵੀ ਗਿਆਨ ਦੇ ਸਕਾਂ ਜੇ ਤੂੰ ਆਪਦਾ ਮੈਨੂੰ ਬਣਾ ਲਏ ਨਾ ਤੇਰੇ ਵਰਗਾ ਰੂਪ ਹੋ ਜਾਏ ਮੇਰਾ ਫਿਰ ਮੈਂ ਲੋਕਾਂ ਨੂੰ ਵੀ ਗਿਆਨ ਦੇ ਸਕਾਂ ਇੰਨੀ ਕੁ ਸਮਰੱਥਾ ਮੈਨੂੰ ਦੇ ਦੀ ਉੱਚਾ ਅਤੇ ਸੁੱਚਾ ਜੀਵਨ ਮੇਰਾ ਬਣਾ ਦੇ ਅਤੇ ਹੋਰ ਕਈ ਤਰ੍ਹਾਂ ਦੇ ਪ੍ਰਤੱਖ ਪ੍ਰਮਾਣ ਮਿਲ ਜਾਂਦੇ ਨੇ ਇੱਕ ਜਿਹੜਾ ਸਿੰਘ ਸੀ ਧੁੰਦਲਾ ਧੁੰਦਲਾ ਉਹਨੂੰ ਦਿਸਣ ਲੱਗ ਪਿਆ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਡਾਕਟਰਾਂ ਨੇ ਉਹਨੂੰ ਜਵਾਬ ਦਿੱਤਾ ਕਹਿੰਦੇ ਓਪਰੇਸ਼ਨ ਹੋਣਾ ਤੇਰਾ ਤੇਰਾ ਕੋਈ ਹੋਰ ਰਾਹ ਹੀ ਨਹੀਂ ਹੈ ਜਦੋਂ ਇੱਦਾਂ ਉਹਨੂੰ ਕਹਿ ਦਿੱਤਾ ਵੀ ਹੋਰ ਕੋਈ ਰਾਹ ਹੀ ਨਹੀਂ ਹੈ ਬੜਾ ਨਿਰਾਸ਼ ਹੋ ਗਿਆ ਕਿਸੇ ਨੇ ਉਹਨੂੰ ਕਹਿ ਦਿੱਤਾ ਵੀ ਭਾਈ ਤੂੰ ਗੁਰੂ ਘਰ ਜਾਂਦਾ ਜੋਤ ਜਗਦੀ ਹੈ ਉੱਥੋਂ ਕਹਿੰਦੇ ਨਾ ਜੋਤ ਦੇ ਉੱਤੋਂ ਦੀ ਹੱਥ ਲਾ ਕੇ ਕਹਿੰਦੇ ਆਪਣੇ ਨੈਣਾਂ ਨੂੰ ਲਾਇਆ ਕਰ ਅੱਖਾਂ ਨੂੰ ਲਾਇਆ ਕਰ ਪਰਮਾਤਮਾ ਹਾਜ਼ਰ ਨਾਜ਼ਰ ਹੈ ਕਹਿੰਦੇ ਸਾਰਾ ਕੁਝ ਠੀਕ ਕਰ ਦੂਗਾ ਸਿਮਰਨ ਕਰਿਆ ਕਰ ਚਲੋ ਉਹਨੇ ਸੋਚਿਆ ਵੀ ਚਲੋ ਹੋਰ ਵੀ ਇਹ ਵੀ ਕਰਕੇ ਵੇਖ ਲੈਂਦੇ ਹਾਂ ਪਹਿਲੇ ਟੁੱਟਿਆ ਹੋਇਆ ਸੀ ਨਾ ਜਦੋਂ ਬੰਦਾ ਟੁੱਟ ਜਾਏ ਉਹਦੀ ਆਸਥਾ ਟੁੱਟ ਜਾਂਦੀ ਹੈ ਟੁੱਟ ਗਿਆ ਸੀ ਕਹਿੰਦੇ ਇੱਦਾਂ ਕਰਨਾ ਆਰੰਭ ਕੀਤਾ ਹੌਲੀ ਹੌਲੀ ਨਿਗਾਹ ਸਾਫ਼ ਹੋ ਗਈ ਦਿਖਣ ਲੱਗ ਪਿਆ ਕਹਿੰਦੇ ਪਰਮਾਤਮਾ ਤੇਰਾ ਮੈਂ ਕਿਹੜੇ ਮੂੰਹ ਨਾਲ ਸ਼ੁਕਰਾਨਾ ਕਰਾਂ ਕਹਿੰਦੇ ਮੇਰੇ ਮੂੰਹ 'ਚੋਂ ਨਿਕਲਿਆ ਵੀ ਮੈਂ ਤੇ ਆਸਥਾ ਛੱਡ ਚੁੱਕਿਆ ਸੀ ਮੈਂ ਤੇ ਤਿਆਗ ਚੁੱਕਿਆ ਸੀ ਪਰ ਤੂੰ ਮੇਰੇ 'ਤੇ ਫੇਰ ਮਿਹਰ ਕਰ ਦਿੱਤੀ ਕਈ ਐਸੇ ਪ੍ਰਤੱਖ ਹੋਏ ਨੇ ਕਾਰਜ ਤਾਂ ਕੀਤਾ ਜਿਹੜੇ ਘਰ ਵਿੱਚ ਜੋਤ ਜਗਦੀ ਹੈ ਸ਼ਹੀਦਾਂ ਦਾ ਪਹਿਰਾ ਉੱਥੇ ਹੁੰਦਾ ਕਿਉਂਕਿ ਦੇਸੀ ਘਿਓ ਦੀ ਮਹਿਕ ਹੀ ਉਹਨਾਂ ਦੀ ਖੁਰਾਕ ਹੈ ਦੂਸਰੀ ਗੱਲ ਜੋਤ ਜਗਾਉਣੀ ਹੈ ਪੂਰੇ ਧਿਆਨ ਨਾਲ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ ਪੋਥੀਆਂ ਕੋਲ ਜਾਂ ਗੁਰਬਾਣੀ ਦੇ ਗੁਟਕਿਆਂ ਕੋਲ ਜੋਤ ਨਾ ਜਗਾਓ ਕਿਉਂਕਿ ਕੋਈ ਪਤੰਗਾ ਗਿਰ ਜੇ ਤਾਂ ਐਸੀ ਘਟਨਾ ਨਾ ਵਾਪਰ ਜਾਏ ਜਿਹਦੇ ਨਾਲ ਪੋਥੀਆਂ ਅਗਨ ਭੇਟ ਹੋ ਜਾਣ ਇਹ ਗੱਲ ਦਾ ਧਿਆਨ ਰੱਖਿਓ
और दूसरी गल जी मैं कर रहा सी कि आपां सारे ऐसे प्रतख प्रमाण हुंदे ने, कई मानते नहीं कई मान लेंदे ने, पर जिन्हां नाल घटना वापरियां ने मैं वो इत्थे तुहाडे नाल बयान कीतियां ने। मन की शुद्धता साढ़े कोल होनी जरूरी है, मन की शुद्धता सिमरन नाल होनी है। दूसरी गल कि शहीदां दा पहरा उत्थे ही लगता है जिथे मन की शुद्धता है, तो बाहर ही शुद्धता भी है, वातावरण साफ है, वातावरण साफ देसी घ्यो की जोत नाल होंदा है। जिहड़ी मंजिल नूं आपां पाउणा चाहुंदे आ इन्हां तरीकियां नाल वो मंजिल मिल जाती है। शहीद सिंघां दा पहरा लग जाता है तो फिर बंदे नूं खुद भी महसूस होने लग जाता। पहला भी आपां बेनती की सी कि एक भैन रोज़ पाठ करना उन्हें आरंभ कर दिता दसम की बाणी का, तो उस भैन नूं प्रतख दर्शन होए तो उन्हें फोन किया कहिंदी वीरा मैनू नीले चोलियां वाले सिंह दिखते ने। मैं क्या होर ना किसी नूं दसी, ये शहीद ने, शक ना करी, तेरे नाल तेरा रूह के उपर पहरा इन्हां दा, देखी कि भज जाण, देखी कि चले जाण, किसी नूं दस ना बैठी भुल के भी, ये कुछ नहीं कहिंदे तैनूं। ये की है, ये महिमा है। जदों महिमा चल पैंदे ना, ये जिन्ना चिर पुरातन चीज़ां नूं आपां इसे तरह जागत रखांगे ना उन्ना चिर कुछ नहीं हो सकता। ज्यों ज्यों पुरातन चीज़ां नूं विसारदे जावांगे त्यों त्यों अंधकार वधदा जाएगा। इस गल का ध्यान तुसीं जरूर रखियो। अज किन्नियां चीज़ां विसर गईआं, किन्ना कुछ साडे चों अलोप हो गया, उहदा कारण की है? असीं उह चीज़ां नूं करना छड्ड दित्ता। इन्हां चीज़ां दे कारण बड़े वड्डे ने, ना समझी करके असीं छड्डने शुरू करते, सारा कुछ ही कटता। तां करके अज सानूं इहो जिहे रोग चुंबड़े ने। जोत की गल करिए, दरबार साहिब भी जोत जगदी है, होर जिन्ने भी स्थान ने टकसाल आदिक दे और जिन्ने भी धार्मिक स्थान ने होर उन्हां दे जोत जगदी है। जोत का मतलब तो सिख्या लेनी है, जोत जग रही है तो मैं हिरदे रूप घर की जोत भी जगाउणी आ। इस गल का ध्यान रखना है, जिन्ना चिर ये पुरातन चीज़ां साडे विच रहणगियां, ये चीज़ां साडे विच इसे तरह बार बरकरार रहणगियां, उन्ना चिर असी बिल्कुल सही सलामत रहांगे। ये पुरातन चीज़ां नूं ही अज इसे तरह बरकरार रखना साडा भी फर्ज बनता है। जागत जोत कई थावां ते प्रतख दर्शन भी होए ने, कई थावां ते ऐसे कौतक भी वापरे ने, पर बेनती जिहड़ी मैं करनी चाहना वा वो ये वे कि प्यारिओ कई थावां ते ऐसे घटनाक्रम वापरे ने जोत दे बाबत, ते जोत दी महिमा जिहड़ी है उहनां नूं खुद दसी गई है। आके फिर उन्होंने जोत पहले बुझाती सी, फिर उन्होंने बाद विच फिर एक कार्यक्रम जिहड़े सी आरंभ कर दिते भी जोत जगाउणी है बुझाउणी नहीं, मूल मंत्र दे पाठ सिमरन साधना फिर उन्होंने उसे तरह कर दिती। ये की है, ये सारी कुछ जिहड़ी कृति है ना, ये सानू करनी पैनी है, मनना पैना सानू, कदे ना कदे अज मान लीए कल मान लीए, पर जे असीं नहीं मन्नांगे तां कोई गल नहीं। सही लगता तो मान लो, नहीं सही लगता ना मनो, तुसीं अपने फायदे नूं देखदे हो तां मनो, नहीं देखदे तां कोई चक्कर नहीं। परमात्मा ना वो हमेशा आपदी इक मौज विच ही रहिंदा है। जे उहदी मौज नूं तुसीं समझ गए फिर समझ लो सारा कुछ ही तुहाडे पल्ले है। जे उहदी मौज नूं समझ ना सके फिर आपां नूं कुछ भी नहीं मिलदा, आपां कासे दे हकदार नहीं, क्यों परमात्मा नूं कोई फर्क नहीं पैंदा, वो एक मौज विच ही रहिंदा। वो आपां उहदी मौज विच राजी रहना बस। फिर मैं बेनती करदे आं, घर विच जोत जगाउंदे हो तां जगाओ, पर जिथे बाहरी जोत जगाओगे वातावरण शुद्ध करन दे लई अंदरली हिरदे रूप घर दी मन दी जोत भी जगाउणी है। सतगुरु कहिंदे ने ज्ञान अंजन गुर दिया अग्ञान अंधेर विनाश, अंदरली जोत जगाउणी है। जागत जोत जपै निसवासर, ये समझ लेना इन्हां बचनां नूं चंगी तरह, इन्हां दी महिमा नूं, फिर आपां करना घर विच सेवा सिमरन, सेवा जिहड़ी है गुरु घर करिए, बाहर सेवा आपां कर सकदे हां समाज दे विच। ते दूसरी गल आपां सिमरन करना है, साधना करनी है, घर विच देसी घ्यो दी जोत जगाओ वातावरण शुद्ध करन दे लई, और जल जरूर कोले रख लीए, नहीं रख सकदे कोई गल नहीं, पर ऐन पूरी मर्यादा इशनान करके आपां हो सके केसी इशनान कर लो, सिमरन करो 15 मिनट 20 मिनट अद्धा घंटा मूल मंत्र दे जाप करो, बहुता माला फेर लो। सतगुरु कहिंदे उत्थे शहीद फिर ज़्यादा
ਪਹਿਰਾ ਦਿੰਦੇ ਨੇ, ਫਿਰ ਖੁਸ਼ ਹੋ ਜਾਂਦੇ ਨੇ ਕਿ ਭਾਈ ਇਹ ਬੜਾ ਵਧੀਆ ਬੰਦਾ ਹੈ, ਇਹ ਤਾਂ ਪੂਰੀ ਸੇਵਾ ਸਾਧਨਾ ਕਰਦਾ, ਪੂਰੇ ਜੀਵਨ ਨੂੰ ਵਿਵੇਕ ਧਰੰਗ ਨਾਲ ਜੀ ਰਿਹਾ, ਪੂਰੇ ਜੀਵਨ ਨੂੰ ਸਾਧ ਕੇ ਕਰਦਾ। ਕਹਿੰਦੇ ਉੱਥੇ ਫਿਰ ਜ਼ਿਆਦਾ ਖੁਸ਼ੀ ਹੁੰਦੀ ਹੈ। ਇਹ ਚੀਜ਼ ਨੂੰ ਸਮਝ ਲਿਆ ਜੇ, ਕਦੇ ਇਸ ਵਿਸ਼ੇ 'ਤੇ ਆਪਾਂ ਫਿਰ ਖੁੱਲ੍ਹ ਕੇ ਜਿਹੜੀ ਹੈ ਬੇਨਤੀ ਸਾਂਝੀ ਕਰਾਂਗੇ। ਸੋ ਇੰਨੀਆਂ ਕੋ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ, ਚੈਨਲ ਨਾਲ ਜੁੜੇ ਰਹੋ ਔਰ ਇਸੇ ਤਰ੍ਹਾਂ ਪਿਆਰ ਜਿਹੜਾ ਆਪਣਾ ਦਿੰਦੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ। ਬੇਨਤੀਆਂ ਕਰੋ, ਪ੍ਰਵਾਨ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।